ਜਿਹੜੀਆਂ ਮਸ਼ੀਨਸ ਆ ਜੇ ਉਹਨਾਂ ਦੇ ਵਿੱਚ ਮਕੈਨਿਜ਼ਮ ਸੇਮ ਹੈ ਪ੍ਰੋਗਰਾਮਿੰਗ ਵਾਲਾ, ਇਜ਼ ਇਟ ਪੋਸੀਬਲ ਦੈਟ ਮਸ਼ੀਨ ਸਟਰਗਲ ਐਜ਼ ਵੈਲ? ਪ੍ਰੋਗਰਾਮਿੰਗ ਦੇ ਹਿਸਾਬ ਨਾਲ ਤਾਂ ਰੋਬੋਟਸ, AI, ਫੋਨ, ਕੰਪਿਊਟਰ ਉਹ ਸਾਰਾ ਕੁਝ ਚੱਲਦੇ ਆ। ਕੰਡੀਸ਼ਨਿੰਗ ਤੁਸੀਂ ਉਹਦੇ ਮੁਤਾਬਿਕ ਫਿਰ ਜ਼ਿੰਦਗੀ ਸਪੈਂਡ ਕਰਦੇ ਹੋ। ਮਕੈਨਿਜ਼ਮ ਸੇਮ ਆ, ਅਸੀਂ ਉਹਦੇ ਥਰੂ ਅਸੀਂ ਆਪਣੇ ਡਿਸੀਜ਼ਨ ਲੈਂਦੇ ਹਾਂ, ਅਸੀਂ ਖੁਸ਼ ਹੁੰਦੇ ਹਾਂ, ਕਈ ਵਾਰ ਅਸੀਂ ਨਿਰਾਸ਼ ਹੁੰਦੇ ਹਾਂ, ਐਂਗਰੀ ਹੋ ਜਾਂਦੇ ਹਾਂ, ਵੈਂਜਫੁਲ ਹੋ ਜਾਂਦੇ ਹਾਂ, ਸੁਸਾਈਡਲ ਹੋ ਜਾਂਦੇ ਹਾਂ, ਡਰ ਜਾਂਦੇ ਹਾਂ, ਜ਼ਿਆਦਾ ਐਕਸਾਈਟਡ ਹੋ ਜਾਂਦੇ ਹਾਂ। ਜਿਹੜਾ ਸਾਨੂੰ ਸਿਖਾਇਆ ਗਿਆ ਆ ਅਸੀਂ ਉਹਦੇ ਮੁਤਾਬਕ ਹੀ ਡਿਸੀਜ਼ਨ ਲੈਣਾ ਆ। ਜੇ ਅਸੀਂ ਉਹਦੇ ਮੁਤਾਬਕ ਡਿਸੀਜ਼ਨ ਲੈ ਰਹੇ ਹਾਂ ਤਾਂ ਫਿਰ ਸਾਨੂੰ ਇਹ ਕਿਉਂ ਪ੍ਰੋਬਲਮ ਆਉਂਦੀ ਹੈ ਕਿ ਅਸੀਂ ਇਹਨਾਂ ਚੀਜ਼ਾਂ ਨਾਲ ਸਟਰਗਲ ਕਰਦੇ ਹਾਂ। ਇੱਕ ਕੰਪਿਊਟਰ ਹੈ, ਉਹਦੇ ਵਿੱਚ ਸਾਰਾ ਕੁਝ ਸਟੋਰ ਆ, ਜਿੱਦਾਂ ਕਿ ਸਾਡੇ ਵਿੱਚ ਸਟੋਰ ਆ, ਉਹ ਸਾਡੇ ਤੋਂ ਬੈਟਰ ਡਿਸੀਜ਼ਨ ਲੈਂਦਾ ਆ। 100% ਐਕੂਰੇਸੀ ਨਾਲ ਜਵਾਬ ਦੇ ਸਕਦੀਆਂ ਕਿਉਂਕਿ ਜੋ ਉਹਨਾਂ ਦੇ ਵਿੱਚ ਸਟੋਰ ਆ। ਇਹ ਕਿਉਂ ਹੁੰਦਾ ਆ? ਸਤਿ ਸ਼੍ਰੀ ਅਕਾਲ ਜੀ। ਲਾਸਟ ਵੀਕ ਆਪਾਂ ਗੱਲ ਕੀਤੀ ਸੀਗੀ ਕੰਡੀਸ਼ਨਿੰਗ ਬਾਰੇ। ਗੱਲ ਜੇ ਸਮਝ ਆ ਰਹੀ ਹੈ ਤਾਂ ਗੁੱਡ ਆ, ਜੇ ਨਹੀਂ ਸਮਝ ਆ ਰਹੀ ਤਾਂ ਆਪਾਂ ਫਿਰ ਸਮਝਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ ਕਿ ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਹਰਡਲ ਸਾਡੀ ਜ਼ਿੰਦਗੀ ਦੇ ਵਿੱਚ ਆਉਂਦੀਆਂ, ਇਹ ਕਿਉਂ ਆਉਂਦੀਆਂ। ਜਿਹੜੀ ਕੰਡੀਸ਼ਨਿੰਗ ਦੀ ਆਪਾਂ ਗੱਲ ਕੀਤੀ ਸੀਗੀ ਉਹਦੇ ਵਿੱਚ ਮੈਂ ਇੱਕ ਫਾਦਰ ਐਂਡ ਸਨ ਦੀ ਐਗਜ਼ਾਮਪਲ ਲਈ ਸੀਗੀ, ਸਿਰਫ ਤੁਹਾਨੂੰ ਦੱਸਣ ਵਾਸਤੇ ਕਿ ਕਿੱਦਾਂ ਛੋਟੇ ਹੁੰਦਿਆਂ ਤੋਂ ਲੈ ਕੇ ਵੱਡੇ ਹੋਣ ਤੱਕ ਸਾਡੀ ਜ਼ਿੰਦਗੀ ਦੇ ਵਿੱਚ ਇਹੀ ਕੁਝ ਚੱਲਦਾ ਰਹਿੰਦਾ ਹੈ ਕਿ ਜਿਹੜਾ ਸਾਨੂੰ ਸਿਖਾਇਆ ਜਾਂਦਾ ਹੈ, ਜਿਹੜਾ ਸਾਨੂੰ ਇੱਕ ਕੰਡੀਸ਼ਨ ਕੀਤਾ ਜਾਂਦਾ ਹੈ। ਬੜਾ ਹੀ ਇੰਪੋਰਟੈਂਟ, ਬਹੁਤ ਜ਼ਿਆਦਾ ਮਹੱਤਵਪੂਰਨ ਚੀਜ਼ ਹੈ ਇਹ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਕੰਡੀਸ਼ਨਿੰਗ ਹੁੰਦੀ ਹੈ। ਉਹਨੂੰ ਦੇਖਣਾ, ਜੇ ਨਹੀਂ ਵੀ ਦੇਖ ਪਾ ਰਹੇ ਹੋ ਨਾ ਤਾਂ ਵੀ ਕੋਈ ਗੱਲ ਨਹੀਂ, ਪਰ ਹਮੇਸ਼ਾ ਕੁਐਸਚਨ ਕਰਦੇ ਰਹੋ। ਜੇ ਕੁਐਸਚਨ ਵਾਲਾ ਚੀਜ਼ ਖਤਮ ਹੋ ਗਈ ਨਾ ਤੁਹਾਡੇ ਦੇ ਵਿੱਚ, ਦੈਨ ਦੈਟ ਮੀਨਸ ਕੰਡੀਸ਼ਨਿੰਗ ਨੇ ਤੁਹਾਡੇ ਉੱਪਰ ਕਬਜ਼ਾ ਕਰ ਲਿਆ। ਤੇ ਇਸ ਕਰਕੇ ਕੁਐਸਚਨਿੰਗ ਇਜ਼ ਵੈਰੀ ਇੰਪੋਰਟੈਂਟ। ਫਾਦਰ ਐਂਡ ਸਨ ਦੀ ਐਗਜ਼ਾਮਪਲ, ਕਿੱਦਾਂ ਇੱਕ ਛੋਟੇ ਹੁੰਦੇ ਇੱਕ ਪਿਓ ਆਪਣੇ ਬੱਚੇ ਨੂੰ ਕਹਿੰਦਾ ਆ ਕਿ ਹਾਂ ਤੂੰ ਦਾਰੂ ਨਹੀਂ ਪੀਣੀ, ਅਤੇ ਉਹ ਕੰਡੀਸ਼ਨ ਕਰਦਾ ਆ ਉਹਨੂੰ, ਕਿਉਂਕਿ ਉਹਦੇ ਪਿਓ ਦੇ ਐਕਸਪੀਰੀਅੰਸ ਦੇ ਵਿੱਚ ਉਹ ਕੁਛ ਇੱਦਾਂ ਦੀ ਚੀਜ਼ਾਂ ਹੋਈਆਂ ਜਿਹੜੇ ਕਿ ਉਹ ਨਫ਼ਰਤ ਕਰਦਾ ਆ ਐਲਕੋਹਲ ਨੂੰ। ਦੈਟ ਇਜ਼ ਫਾਈਨ, we all do things according to what we feel like it, and then we have our own experiences. For those experiences we learn. Experience through learn ਕਰਨਾ ਹੀ ਗਲਤ ਆ। ਕਿਉਂ ਗਲਤ ਹੈ ਉਹ ਐਂਡ ਦੇ ਵਿੱਚ ਇਹ ਗੱਲ ਕਰਾਂਗੇ। ਪਰ ਨਾਓ ਇਹ ਬੱਚਾ ਵੱਡਾ ਹੁੰਦਾ ਆ, ਉਹ ਫਿਰ ਆਪਣੇ ਜਦੋਂ ਯਾਰਾਂ ਮਿੱਤਰਾਂ ਨਾਲ ਘੁੰਮਦਾ ਆ ਤਾਂ ਦਾਰੂ ਟੇਸਟ ਕਰਦਾ ਆ, ਉਹਨੂੰ ਆਪਣਾ ਐਕਸਪੀਰੀਅੰਸ ਹੁੰਦਾ ਆ ਅਤੇ ਫਿਰ ਉਹਨੂੰ ਇਹ ਲੱਗਦਾ ਹੈ ਕਿ ਦਾਰੂ ਵਧੀਆ ਚੀਜ਼ ਆ। ਜੋ ਦਾਰੂ ਉਹਦੀ ਕੰਡੀਸ਼ਨਿੰਗ ਨਾਲ ਮੈਚ ਨਹੀਂ ਕਰਦੀ। ਕੰਡੀਸ਼ਨਿੰਗ ਕੀ ਸੀਗੀ ਕਿ ਜਿਹੜੇ ਉਹਦੇ ਬਾਪੂ ਜੀ ਨੇ ਸਿਖਾਇਆ ਸੀਗਾ ਕਿ ਤੂੰ ਦਾਰੂ ਨਹੀਂ ਪੀਣੀ, ਦਾਰੂ ਪੀਣੀ ਮਾੜੀ ਆ। ਅਤੇ ਜਦੋਂ ਉਹ ਸਿਖਾਇਆ ਗਿਆ ਸੀਗਾ ਅਤੇ ਉਹ ਹੁਣ ਬੋਡੀ ਦੇ ਅੰਦਰ ਘਰ ਬੈਠੀ ਇਹ ਗੱਲ। ਜਦੋਂ ਘਰ ਬਹਿੰਦੀ ਇਹ ਗੱਲ ਤਾਂ ਆਪਣਾ ਐਕਸਪੀਰੀਅੰਸ ਹੁੰਦਾ ਆ ਤਾਂ ਉਹ ਡੈਫੀਨੇਟਲੀ ਉਹਦੇ ਵਿੱਚ ਕੌਨਫਲਿਕਟ ਆਉਂਦਾ ਆ। ਇੱਦਾਂ ਦੀਆਂ ਬੜੀਆਂ ਹੋਰ ਐਗਜ਼ਾਮਪਲਸ ਮੈਂ ਤੁਹਾਨੂੰ ਦੇ ਸਕਦਾ ਹਾਂ ਜਿਹੜੀਆਂ ਕੀ ਹੈ ਸਿਰਫ ਇਸੇ ਰਿਲੇਟਡ ਹੀ, ਜਿਹੜੇ ਵਿੱਚ ਤੁਹਾਨੂੰ ਦੱਸਾਂਗੀ ਕਿ ਕੰਡੀਸ਼ਨਿੰਗ ਕਿੱਦਾਂ ਤੁਹਾਨੂੰ ਕੀਤੀ ਜਾਂਦੀ ਆ। ਪਹਿਲਾਂ ਕਿਸੇ ਚੀਜ਼ ਨੂੰ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਨਾ 4 ਸਟੈਪ ਪਿੱਛੇ ਜਾ ਕੇ ਉਹਨੂੰ ਇਨਵੈਸਟੀਗੇਟ ਕਰਨਾ ਚਾਹੀਦਾ ਆ, ਉਹਨੂੰ ਇਨਕੁਆਇਰੀਜ਼ ਕਰਨੀਆਂ ਚਾਹੀਦੀਆਂ ਕਿ ਅਸਲ ਦੇ ਵਿੱਚ ਚੀਜ਼ ਹੈ ਕੀ ਹੈ। ਜੇ ਆਪਾਂ ਉਹ ਚੀਜ਼ ਨਹੀਂ ਕਰਦੇ ਨਾ, then we are just acting from what we have gained from someone else, from the knowledge, from the experiences we have had from our parents, families, friends, all of them. So now ਪਹਿਲਾਂ ਮੈਂ ਇਹ ਕਿਹਾ ਸੀ ਕਿ ਕੰਡੀਸ਼ਨਿੰਗ ਨੂੰ ਸਮਝੋ ਕਿ ਕੰਡੀਸ਼ਨਿੰਗ ਹੈ ਕੀ ਹੈ, ਫਿਰ ਉਹਦਾ ਰਿਲੇਸ਼ਨਸ਼ਿਪ ਕੀ ਹੈ ਸਾਡੇ ਨਾਲ। ਉਹ ਸਾਡੀ ਆਏ ਨੂੰ ਕੋਈ ਵਧਾਵਾ ਦੇ ਰਹੀ ਹੈ? ਜੇ ਵਧਾਵਾ ਦੇ ਰਹੀ ਹੈ ਤਾਂ ਉਹਨੂੰ ਪਛਾਣਨਾ ਬੜਾ ਜ਼ਰੂਰੀ ਹੈ। ਪਛਾਣ ਕੇ ਇਹ ਦੇਖਣਾ ਜ਼ਰੂਰੀ ਹੈ ਕਿ ਅਸੀਂ ਕੰਡੀਸ਼ਨਿੰਗ ਨਾਲ ਰਹਿ ਰਹੇ ਹਾਂ ਕਿ ਨਹੀਂ ਰਹਿ ਰਹੇ। ਫਿਰ ਆਪਾਂ ਇਹਦੇ ਵਿੱਚ ਵੀ ਗਏ ਸੀਗੇ ਕਿ ਉਹ ਚੀਜ਼ ਤਾਂ ਠੀਕ ਆ। ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਪਛਾਣ ਲੈਂਦੇ ਹਾਂ, ਨੋਰਮਲ ਬੰਦਾ ਵਿਦ ਦਾ ਥਾਟ ਪ੍ਰੋਸੈਸ won't be able to recognize ਕਿ he is living with conditioning। ਉੱਥੋਂ ਇੱਧਰਲੇ ਪਾਸੇ ਹੋ ਕੇ ਇਹ ਚੀਜ਼ਾਂ ਸੋਚਦੇ ਆ ਨਾ ਤਾਂ ਸਭ ਨੂੰ ਵੱਡਾ ਜਿਹੜੀ ਗੱਲ ਆਉਂਦੀ ਹੈ ਉਹ ਹੈ who is the conditioner। ਆਪਣਾ ਕਿਸੇ ਦੇ ਉੱਪਰ ਬਲੇਮ ਪਾਉਣ ਤੋਂ ਪਹਿਲਾਂ ਸਾਨੂੰ ਇਹ ਵੇਖਣਾ ਪੈਣਾ ਆ ਕਿ ਅਸੀਂ ਆਪਣੇ ਆਪ ਨਾਲ ਕੀ ਕਰ ਰਹੇ ਹਾਂ। ਅਸੀਂ ਆਪਣੇ ਲਈ ਕੰਡੀਸ਼ਨਰ ਹਾਂ, ਅਸੀਂ ਆਪਣੇ ਆਪ ਨੂੰ ਉੱਥੇ ਰੋਕ ਸਕਦੇ ਹਾਂ। ਫਿਰ ਮੈਂ ਗੱਲ ਕੀਤੀ ਸੀਗੀ ਕਿ ਕਿੱਦਾਂ ਅਸੀਂ ਇਹਨੂੰ ਕੀ ਬ੍ਰੇਕ ਕਰ ਸਕਦੇ ਹਾਂ, ਕੰਡੀਸ਼ਨਿੰਗ ਤੋਂ ਬਾਹਰ ਆ ਸਕਦੇ ਹਾਂ। ਇਜ਼ ਇਟ ਪੋਸੀਬਲ ਔਰ ਨੋਟ? ਇਹ ਪੋਸੀਬਲ ਹੈਗਾ ਹੈ ਕਿ ਨਹੀਂ ਹੈਗਾ, ਆਪਾਂ ਉਹਦੇ ਬਾਰੇ ਗੱਲ ਕੀਤੀ ਸੀਗੀ। ਦੇਖੋ, ਜਦੋਂ ਵੀ ਆਪਾਂ ਕੋਈ ਵੀ ਗੱਲ ਕਰਦੇ ਹਾਂ ਉਹਦੇ ਇੱਕ ਪਿੱਛੇ ਗੱਲ ਹੁੰਦੀ ਹੈ, 2 ਸਟੈਪ ਪਿੱਛੇ ਹੁੰਦੀ ਹੈ। ਇੱਕ ਉਹ ਚੀਜ਼ ਕਿਸੇ ਹੋਰ ਚੀਜ਼ ਨਾਲ ਜੋੜ ਰਹੀ ਹੁੰਦੀ ਹੈ। ਜਿੱਦਾਂ ਮੈਂ ਕੰਡੀਸ਼ਨਿੰਗ ਦੀ ਗੱਲ ਕੀਤੀ ਸੀਗੀ, ਹੁਣ ਇਹ ਕੰਡੀਸ਼ਨਿੰਗ ਜੇ ਮੈਂ ਉਹਦੇ ਪਿਛਲੇ ਐਪੀਸੋਡ ਦੇ ਵਿੱਚ ਇਹ ਗੱਲ ਕਹੀ ਸੀਗੀ ਕਿ ਜੇ ਕੰਡੀਸ਼ਨਿੰਗ ਇੰਨੀ ਹੈਗੀ ਹੈ, ਜੇ ਇੱਕ ਪ੍ਰੋਗਰਾਮਿੰਗ ਨਾਂ ਦੀ ਚੀਜ਼ ਹੈਗੀ ਹੈ, ਉਹੀ ਪ੍ਰੋਗਰਾਮਿੰਗ ਦੇ ਹਿਸਾਬ ਨਾਲ ਤਾਂ ਰੋਬੋਟਸ, AI,
ਫੋਨ, ਕੰਪਿਊਟਰ, ਉਹ ਸਾਰਾ ਕੁਛ ਚੱਲਦੇ ਆ। ਕੈਨ ਯੂ ਈਵਨ ਆਸਕ ਦਿਸ ਕੁਐਸਚਨ ਕਿ ਜਿਹੜੀਆਂ ਮਸ਼ੀਨਸ ਆ ਜੇ ਉਹਨਾਂ ਦੇ ਵਿੱਚ ਮਕੈਨਿਜ਼ਮ ਸੇਮ ਆ, ਉਹ ਕਿਹੜਾ ਆ ਪ੍ਰੋਗਰਾਮਿੰਗ ਵਾਲਾ, ਇਜ਼ ਇਟ ਪੋਸੀਬਲ ਦੈਟ ਮਸ਼ੀਨ ਸਟਰਗਲ ਐਜ਼ ਵੈਲ? ਉਹ ਜਿਹੜਾ ਮਕੈਨਿਜ਼ਮ ਦੀ ਮੈਂ ਗੱਲ ਕਰਦਾ ਹਾਂ ਹੁਣ, ਕੰਡੀਸ਼ਨਿੰਗ ਤੇ ਪ੍ਰੋਗਰਾਮਿੰਗ ਇੱਕੋ ਹੀ ਚੀਜ਼ ਹੈ ਜਿਹੜੀ ਕੀ ਹੈ ਕਿ ਇੱਕ ਸੈੱਟ ਵੇ ਆਫ ਟ੍ਰੇਨਿੰਗ ਜਿਹੜੀ ਦਿੱਤੀ ਜਾਂਦੀ ਹੈ ਤੁਹਾਨੂੰ, ਇੱਕ ਸੈੱਟ ਵੇ ਆਫ ਥਾਟ ਪ੍ਰੋਸੈਸ ਭਰਿਆ ਜਾਂਦਾ ਹੈ, ਇੱਕ ਪ੍ਰੋਗਰਾਮ ਭਰਿਆ ਜਾਂਦਾ ਹੈ ਤੁਹਾਡੇ ਵਿੱਚ, ਤੁਸੀਂ ਉਹਦੇ ਮੁਤਾਬਿਕ ਫਿਰ ਜ਼ਿੰਦਗੀ ਸਪੈਂਡ ਕਰਦੇ ਹੋ। ਇਹ ਬੜੀ ਚੀਜ਼ ਸਮਝਣੀ ਜ਼ਰੂਰੀ ਹੈ। ਜਦ ਆਪਾਂ ਇਹ ਚੀਜ਼ ਸਮਝਦੇ ਹਾਂ ਕਿ ਅਸਲ ਦੇ ਵਿੱਚ ਉਹ ਮਕੈਨਿਜ਼ਮ ਸੇਮ ਆ, ਮਸ਼ੀਨਸ ਦੇ ਵਿੱਚ ਵੀ, AI ਦੇ ਵਿੱਚ ਵੀ, ਰੋਬੋਟਸ ਦੇ ਵਿੱਚ ਵੀ, ਫੋਨ ਦੇ ਵਿੱਚ ਵੀ, ਕੰਪਿਊਟਰ ਦੇ ਵਿੱਚ ਵੀ, ਦੈਨ ਸੋ ਇਜ਼ ਇਟ ਪੋਸੀਬਲ ਟੂ ਆਸਕ, ਇਜ਼ ਇਟ ਫੇਅਰ ਟੂ ਆਸਕ ਕਿ ਮਸ਼ੀਨ ਸਟਰਗਲ ਕਰਦੀਆਂ ਕਿ ਨਹੀਂ ਕਰਦੀਆਂ, ਕਿਉਂ ਮਕੈਨਿਜ਼ਮ ਸੇਮ ਆ। ਹੁਣ ਆਪਾਂ ਉਹਦੇ ਵਿੱਚ ਗੱਲ ਕਰੀਏ ਤਾਂ ਪਹਿਲਾਂ ਇਹ ਜਾਣਨਾ ਤਾਂ ਬੜਾ ਹੀ ਜ਼ਰੂਰੀ ਹੈ ਕਿ ਜਿਹੜੇ ਰੋਬੋਟਸ ਆ ਜਾਂ AI ਆ ਉਹ ਵਰਕ ਕਿੱਦਾਂ ਕਰਦੀ ਆ। ਮਸ਼ੀਨ, ਜੋ ਵੀ ਮਸ਼ੀਨ ਹੁੰਦੀ ਹੈ, ਚਾਹੇ ਉਹ ਜੂਸ ਕਰਨ ਵਾਲੀ ਮਸ਼ੀਨ ਹੋਵੇ ਜਾਂ ਗ੍ਰਾਈਂਡਰ ਹੋਵੇ, ਡਰਿਲ ਹੋਵੇ, ਗੱਡੀ ਲਾ ਲਓ, ਟ੍ਰੇਨ ਲਾ ਲਓ, ਫੋਨ ਲਾ ਲਓ, ਕੰਪਿਊਟਰ ਲਾ ਲਓ, ਮਾਈਕ ਲਾ ਲਓ, ਇਹਦੇ ਪਿੱਛੇ ਇੱਕ ਮਕੈਨਿਜ਼ਮ ਕੰਮ ਕਰਦਾ ਆ ਜਿਹੜਾ ਕਿ ਵਿੱਚ ਬਿਲਡ ਇਨ ਹੈ, ਇਹਦਾ ਸਟੋਰ ਆ। ਇਹ ਲਾਈਕ ਦਿਸ ਮਾਈਕ, ਤਾਰ ਲੱਗੀ ਹੋਈ ਹੈ, ਤਾਰ ਨੂੰ ਮੈਂ ਕਨੈਕਟ ਕੀਤਾ ਹੋਇਆ ਜਿਹਦੇ ਵਿੱਚ ਮੇਰੀ ਸਟੋਰੇਜ ਜਾਂਦੀ ਹੈ, ਆਵਾਜ਼ ਨੂੰ ਮੈਂ ਫਿਕਸ ਕਰ ਸਕਦਾ ਹਾਂ। ਅੱਛਾ, ਇਹਦੇ ਚੱਲਣ ਵਾਸਤੇ ਇਹਨੂੰ ਮੈਨੂੰ ਉਹ ਕਨੈਕਟ ਬੋਰਡ ਨਾਲ ਕਰਨਾ ਬੜਾ ਜ਼ਰੂਰੀ ਹੈ, ਜੇ ਨਹੀਂ ਕਰੂੰਗਾ ਤਾਂ ਕੰਮ ਨਹੀਂ ਕਰੂਗੀ। ਮਕੈਨਿਜ਼ਮ ਕੀ ਹੈ, ਇੱਕ ਪ੍ਰੋਗਰਾਮਿੰਗ ਕੀਤੀ ਹੋਈ ਹੈ ਇਹਦੇ ਵਿੱਚ। ਇਹੀ ਗੱਲ ਹੈ AI ਦੀ। ਅੱਜ ਕੱਲ੍ਹ AI ਆ, ਰੋਬੋਟਸ ਆ ਗਏ ਆ, ਇੱਦਾਂ ਦੀ ਚੀਜ਼ਾਂ ਡਿਜ਼ਾਈਨ ਹੋ ਰਹੀਆਂ ਕਿ ਜਿਹੜੇ ਤੁਹਾਡੇ ਉਹ ਫੇਸ਼ੀਅਲ ਐਕਸਪ੍ਰੈਸ਼ਨ ਦੇ ਨਾਲ ਉਹ ਚੀਜ਼ ਕੰਮ ਕਰਦੀ ਹੈ। ਜਦੋਂ ਉਹ ਕੰਮ ਕਰਦੀਆਂ ਨੇ ਫਿਰ ਇਹ ਆਪਾਂ ਨੂੰ ਕੁਐਸਚਨ ਤੇ ਕਰਨਾ ਚਾਹੀਦਾ ਕਿ ਇਹ ਕਿੱਦਾਂ ਕੰਮ ਕਰਦੀਆਂ। ਇਹ ਨਾਰਮਲ ਚੀਜ਼ ਆ ਕਿ ਇਹਦੇ ਪਿੱਛੇ ਇੱਕ ਪ੍ਰੋਗਰਾਮਿੰਗ ਲੱਗੀ ਹੋਈ ਹੈ, ਜਿਹੜੀ ਉਹ ਪ੍ਰੋਗਰਾਮਿੰਗ ਸਟੋਰ ਹੈ ਮਸ਼ੀਨ ਦੇ ਵਿੱਚ, ਉਹਦੇ ਤੋਂ ਫਿਰ ਉਹ ਕੰਮ ਕਰਦੀ ਹੈ। ਇੱਕ ਚੀਜ਼ ਫੋਨ ਦੇ ਵਿੱਚ ਪ੍ਰੋਸੈਸ ਇੱਦਾਂ ਕੀਤਾ ਹੋਇਆ, ਉਹਦੇ ਵਿੱਚ ਪ੍ਰੋਗਰਾਮਿੰਗ ਇੱਦਾਂ ਕੀਤੀ ਹੋਈ ਆ ਕਿ ਜਿਹੜੀ ਉਹਨੂੰ ਆਪਾਂ ਚਾਰਜ ਕਰੀਏ, ਬੈਟਰੀ ਫੁੱਲ ਹੁੰਦੀ ਹੈ, ਬੈਟਰੀ ਫੁੱਲ ਹੋ ਕੇ ਉਹਦੇ ਵਿੱਚ ਸਿਮ ਪਾਈਏ ਤਾਂ ਫੋਨ ਕਾਲ ਸਾਰਾ ਕੁਝ ਹੁੰਦਾ ਆ। ਇੱਕ ਪ੍ਰੋਗਰਾਮਿੰਗ ਫਿੱਟ ਆ, ਸਟੋਰਡ ਪ੍ਰੋਗਰਾਮਿੰਗ ਦੇ ਵਿੱਚੋਂ ਹੀ ਉਹ ਕੰਮ ਕਰਦਾ। ਕੋਈ ਨਵਾਂ ਸੌਫਟਵੇਅਰ ਆਉਂਦਾ ਆ, ਉਹ ਸੌਫਟਵੇਅਰ ਅਪਡੇਟ ਹੁੰਦਾ ਆ, ਫਿਰ ਉਹ ਉਹਦੇ ਮੁਤਾਬਕ ਕੰਮ ਕਰਦਾ ਆ। ਇੱਦਾਂ ਹੀ ਇਹ ਸਾਰਾ ਪ੍ਰੋਸੈਸ ਚੱਲਦਾ ਰਹਿੰਦਾ ਆ। ਨਾਓ ਇਨਸਾਨ ਕਿੱਦਾਂ ਕੰਮ ਕਰਦੇ ਆ, ਜੇ ਹੁਣ ਆਪਾਂ ਦੇਖੀਏ ਬੜੀ ਇੰਟਰਸਟਿੰਗ ਚੀਜ਼ ਹੈ ਇਹ। ਮੈਂ ਪਿਛਲੇ ਐਪੀਸੋਡ ਦੇ ਵਿੱਚ ਇਹੀ ਗੱਲ ਕੀਤੀ ਸੀ, ਕਿੱਦਾਂ ਆਪਾਂ ਕੰਡੀਸ਼ਨਿੰਗ ਤੋਂ ਕੰਮ ਕਰਦੇ ਹਾਂ। ਸਾਡੇ ਵਿੱਚ ਚੀਜ਼ਾਂ ਪਾਈਆਂ ਜਾਂਦੀਆਂ, ਸਾਨੂੰ ਯਾਦ ਕਰਾਈਆਂ ਜਾਂਦੀਆਂ, ਸਾਡੇ ਖੂਨ ਦੇ ਵਿੱਚ ਸਾਨੂੰ ਉੱਦਾਂ ਚੀਜ਼ਾਂ ਫੀਡ ਕੀਤੀਆਂ ਜਾਂਦੀਆਂ, ਸਾਨੂੰ ਟ੍ਰੇਨ ਕੀਤਾ ਜਾਂਦਾ ਹੈ। ਅਸੀਂ ਉਸ ਦੇ ਮੁਤਾਬਕ ਇਮੋਸ਼ਨਲੀ ਡਿਸੀਜ਼ਨ ਲੈਂਦੇ ਹਾਂ, ਸਾਰਾ ਕੁਝ ਉਹਦੇ ਆਲੇ ਦੁਆਲੇ ਘੁੰਮਦਾ ਆ, ਜਿਹੜੀ ਸਾਡਾ ਮਕੈਨਿਜ਼ਮ ਇੱਥੇ ਚੱਲਦਾ ਆ। ਹੁਣ ਇਹ ਕਿੱਦਾਂ ਹੁੰਦਾ ਆ, ਥੋੜ੍ਹਾ ਹੋਰ ਮੈਂ ਗੱਲ ਦੇ ਵਿੱਚ ਡੀਪ ਜਾਂਦਾ ਆ ਕਿ ਸਾਡਾ ਥਾਟ ਪ੍ਰੋਸੈਸ ਕੰਮ ਕਿੱਦਾਂ ਕਰਦਾ ਆ। ਧਿਆਨ ਨਾਲ ਸੁਣਨ ਵਾਲੀ ਗੱਲ ਆ। ਦਿਮਾਗ ਆਪਣਾ, ਸਭ ਨੂੰ ਪਹਿਲਾਂ ਦਿਮਾਗ ਦੇ ਆਪਾਂ ਜਦੋਂ ਕੁਛ ਚੀਜ਼ ਬਾਰੇ ਕੁਛ ਕਰਦੇ ਹਾਂ, ਸਭ ਨੂੰ ਪਹਿਲਾਂ ਕੀ ਕਰਦੇ ਹਾਂ, ਸੋਚਦੇ ਹਾਂ। ਹੁਣ ਆਪਾਂ ਇੱਕ ਸਟੈਪ ਪਿੱਛੇ ਜਾ ਰਹੇ ਹਾਂ। ਥਾਟ ਸੀਗਾ, ਥਾਟ ਕਿੱਥੋਂ ਆਇਆ? ਥਿੰਕਿੰਗ ਨਾਲ। ਥਿੰਕਿੰਗ ਕਿੱਥੋਂ ਆਈ? ਜਿਹੜੀ ਸਾਡੀ ਨੌਲੇਜ ਆ, ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆ, ਉਹ ਨੌਲੇਜ ਇਨਫੋਰਮੇਸ਼ਨ ਕਿੱਥੋਂ ਆਈ? ਜੋ ਸਾਨੂੰ ਐਕਸਪੀਰੀਅੰਸ ਹੋਇਆ ਆ। ਐਕਸਪੀਰੀਅੰਸ ਕੀ ਹੋਇਆ ਆ, ਕਿੱਥੋਂ ਹੋਇਆ ਐਕਸਪੀਰੀਅੰਸ? ਗੱਲ ਫਿਰ ਵੀ ਸੋਚਣ ਵਾਲੀ ਹੈ। ਐਕਸਪੀਰੀਅੰਸ ਉੱਥੋਂ ਹੋਇਆ ਜਦੋਂ ਅਸੀਂ ਕੋਈ ਡਿਸੀਜ਼ਨ ਮੇਕਿੰਗ ਸਾਡੇ ਥਾਟ ਤੋਂ ਅਸੀਂ ਕੁਛ ਕਨਕਲੂਡ ਕਰਕੇ, ਉਹ ਥਾਟ ਸੀਗੇ, ਅਸੀਂ ਉਹਨਾਂ ਨੂੰ ਐਕਸ਼ਨ 'ਚ ਲੈ ਕੇ ਆਏ ਹਾਂ, ਉਹਦੇ ਮੁਤਾਬਿਕ ਸਾਨੂੰ ਉਹ ਐਕਸਪੀਰੀਅੰਸ ਹੋਇਆ ਆ। ਇਹ ਸਰਕਲ ਇੱਦਾਂ ਹੀ ਘੁੰਮਦਾ ਰਹਿੰਦਾ ਆ, ਦਾ ਸਰਕਲ ਆਫ ਰੈਪੀਟੇਸ਼ਨ। ਥਾਟ ਤੋਂ ਲੈ ਕੇ ਗੱਲ ਚੱਲਦੀ ਹੈ, ਥਾਟ ਆਉਂਦਾ ਆ ਸਾਡੇ ਦਿਮਾਗ 'ਚ, ਅਸੀਂ ਐਕਸ਼ਨ ਕਰਦੇ ਹਾਂ, ਐਕਸ਼ਨ ਲੈਂਦੇ ਹਾਂ, ਆਪਾਂ ਕੋਈ ਕੰਮ ਅੱਗੇ ਕਰਦੇ ਹਾਂ, ਐਕਸ਼ਨ ਲੈਂਦੇ ਹਾਂ। ਉੱਥੋਂ ਕੀ ਹੁੰਦਾ ਹੈ ਕਿ ਸਾਨੂੰ ਐਕਸਪੀਰੀਅੰਸ ਹੁੰਦਾ ਹੈ ਨਵੀਂ ਚੀਜ਼ ਦਾ, ਕੋਈ ਨਵੀਂ ਚੀਜ਼ ਦਾ ਐਕਸਪੀਰੀਅੰਸ ਹੁੰਦਾ। ਅਸੀਂ ਉੱਥੋਂ ਫਿਰ ਕੀ ਕਰਦੇ ਹਾਂ, ਕੋਈ ਐਕਸਪੀਰੀਅੰਸ ਮਾੜਾ ਹੋਇਆ ਚੰਗਾ ਹੋਇਆ, ਉਹਨੂੰ ਅਸੀਂ ਫਿਰ ਆਪਣੀ ਮੈਮਰੀ ਦੇ ਵਿੱਚ ਸਟੋਰ ਕਰਦੇ ਹਾਂ ਐਜ਼ ਵਾਟ, ਐਜ਼ ਨੌਲੇਜ। ਆਹੀ ਕੁਛ ਹੀ ਚੱਲਦਾ ਰਹਿੰਦਾ ਆ। ਹੁਣ ਇੱਥੇ ਵੀਡੀਓ ਨੂੰ ਪੌਜ਼ ਕਰੋ ਅਤੇ ਸੋਚ ਕੇ ਵੇਖੋ, ਆਪਣੇ ਆਪ ਨੂੰ ਕੁਐਸਚਨ ਕਰਕੇ ਵੇਖੋ ਕਿ ਇਜ਼ ਇਟ ਰਾਈਟ ਔਰ ਰੋਂਗ। ਜਦੋਂ ਇੰਨਾ ਕੁਝ ਸੋਚ ਲਿਆ ਨਾ, ਜਦੋਂ ਇਹਦੇ ਵਿੱਚ ਬਹਿ ਗਿਆ, ਤੁਹਾਨੂੰ ਆਪਣੇ ਆਪ ਸਮਝ ਆ ਜਾਊਗੀ ਕਿ ਇਹੀ ਕੁਛ ਚੱਲਦਾ ਹੈ ਵਾਰ-ਵਾਰ। ਦੇयर ਇਜ਼ ਨਥਿੰਗ ਨਿਊ। ਹੁਣ ਜਦੋਂ ਇੱਕ ਬੰਦਾ ਵੀ ਉੱਦਾਂ ਹੀ ਕੰਮ ਕਰਦਾ ਆ, ਉਹੀ ਮਕੈਨਿਜ਼ਮ ਨਾਲ ਕੰਮ ਕਰਦਾ ਆ ਜਿਹੜਾ ਕਿ ਮਸ਼ੀਨ ਦੇ ਵਿੱਚ ਪਾਇਆ ਜਾਂਦਾ ਆ, ਡੂ ਦੇ ਸਟਰਗਲ ਜਸਟ ਲਾਈਕ ਅਸ? ਵਾਟ ਡੂ ਆਈ ਮੀਨ ਬਾਈ ਸਟਰਗਲ? ਅਸੀਂ ਇੱਕ ਮਕੈਨਿਜ਼ਮ ਨਾਲ ਜਿਹੜਾ ਕੰਮ ਕਰਦੇ ਹਾਂ, ਅਸੀਂ ਉਹਦੇ ਥਰੂ ਅਸੀਂ ਆਪਣੇ ਡਿਸੀਜ਼ਨ ਲੈਂਦੇ ਹਾਂ। ਉਹ ਡਿਸੀਜ਼ਨ ਲੈ ਕੇ ਕਈ ਵਾਰ ਅਸੀਂ ਖੁਸ਼ ਹੁੰਦੇ ਹਾਂ, ਕਈ ਵਾਰ ਅਸੀਂ ਨਿਰਾਸ਼ ਹੁੰਦੇ ਹਾਂ, ਕਈ ਵਾਰ ਅਸੀਂ ਐਂਗਰੀ ਹੋ ਜਾਂਦੇ ਹਾਂ, ਕਈ ਵਾਰ ਅਸੀਂ ਰਿਵੈਂਜਫੁਲ ਹੋ ਜਾਂਦੇ ਹਾਂ, ਕਈ ਵਾਰ ਅਸੀਂ ਸੁਸਾਈਡਲ ਹੋ ਜਾਂਦੇ ਹਾਂ, ਕਈ ਵਾਰ ਡਰ ਜਾਂਦੇ ਹਾਂ, ਕਈ ਵਾਰ ਜ਼ਿਆਦਾ ਐਕਸਾਈਟਡ ਹੋ ਜਾਂਦੇ ਹਾਂ। ਇਹ ਕਿਉਂ ਹੁੰਦਾ ਆ?
ਕਿ ਜੇ ਅਸੀਂ ਇੱਦਾਂ ਹੁੰਦੇ ਹਾਂ, ਪ੍ਰੋਗਰਾਮਿੰਗ ਸਾਡੀ ਸਿੰਪਲ ਹੀ ਹੈ ਨਾ। ਪ੍ਰੋਗਰਾਮਿੰਗ ਤਾਂ ਇਹੀ ਹੈ ਨਾ ਕਿ ਜਿਹੜੀ ਸਾਡੇ ਦਿਮਾਗ ਦੇ ਵਿੱਚ ਉਹ ਥੋਟ ਚੱਲਦੇ ਪਏ ਆ, ਅਸੀਂ ਉਹਨਾਂ ਦੇ ਮੁਤਾਬਕ ਜਿਹੜਾ ਸਾਨੂੰ ਸਿਖਾਇਆ ਗਿਆ ਆ, ਅਸੀਂ ਉਹਦੇ ਮੁਤਾਬਕ ਹੀ ਡਿਸੀਜ਼ਨ ਲੈਣਾ ਆ। ਜੇ ਅਸੀਂ ਉਹਦੇ ਮੁਤਾਬਕ ਡਿਸੀਜ਼ਨ ਲੈ ਰਹੇ ਹਾਂ ਤਾਂ ਫਿਰ ਸਾਨੂੰ ਇਹ ਕਿਉਂ ਪ੍ਰੋਬਲਮ ਆਉਂਦੀ ਹੈ ਕਿ ਅਸੀਂ ਇਹਨਾਂ ਚੀਜ਼ਾਂ ਨਾਲ ਸਟਰਗਲ ਕਰਦੇ ਹਾਂ। ਹੁਣ ਮਸ਼ੀਨਸ ਆ, ਮਸ਼ੀਨ ਦੇ ਹੁਣ ਤੁਸੀਂ ਕਹਿ ਲਓਗੇ ਉਹਨਾਂ ਦੇ ਵਿੱਚ ਇਮੋਸ਼ਨਲ ਉਹ ਨਹੀਂ ਹੈਗਾ, ਤਾਂ ਉਹਨਾਂ ਨੂੰ ਕੀ ਦਰਦ ਹੋਣਾ ਆ, ਉਹਨਾਂ ਨੂੰ ਕੀ ਹੋਣਾ ਆ। ਮੈਂ ਉਹਦੀ ਗੱਲ ਨਹੀਂ ਕਰਦਾ ਹੈਗਾ, ਮੈਂ ਇੱਕ ਸਿੰਪਲ ਜਿਹੜਾ ਵਿੱਚ ਸਟਰਕਚਰ ਚੱਲਦਾ ਆ, ਮੈਂ ਉਹਦੀ ਗੱਲ ਕਰਦਾ ਆ। ਜੇ ਆਪਾਂ ਗੱਲ ਕਰੀਏ AI ਜਾਂ ਜੋ ਵੀ ਚੀਜ਼ ਕਿਸੇ ਵੀ ਕਿਸਮ ਦੀ ਕੋਈ ਮਕੈਨਿਜ਼ਮ ਪ੍ਰੋਗਰਾਮਿੰਗ ਹੋਈ ਹੈ, ਉਹਦੀ ਕਾਢ ਕਿੱਥੋਂ ਹੋਈ ਆ, ਉਹਦਾ ਬਰਥ ਕਿੱਥੋਂ ਹੋਇਆ? ਇੱਥੇ ਹੀ ਹੋਇਆ ਨਾ, ਕਿਉਂਕਿ ਇਨਸਾਨ ਇਹ ਸੋਚਦਾ ਆ ਕਿ ਮੈਂ ਆਪਣੀ ਮੈਮਰੀ ਤੋਂ ਐਕਸ਼ਨ ਲੈ ਰਿਹਾ। ਇਹ ਕਿੱਦਾਂ ਹੋ ਜਾਂਦਾ ਹੈ? ਇੱਕ ਕੰਪਿਊਟਰ ਹੈ, ਉਹਦੇ ਵਿੱਚ ਸਾਰਾ ਕੁਝ ਸਟੋਰ ਆ, ਜਿੱਦਾਂ ਕਿ ਸਾਡੇ ਵਿੱਚ ਸਟੋਰ ਆ, ਉਹ ਸਾਡੇ ਤੋਂ ਬੈਟਰ ਡਿਸੀਜ਼ਨ ਲੈਂਦਾ ਆ। ਇਹ ਕਿਸੇ ਨੇ ਕੁਛ ਨਾ ਕੁਛ ਸੋਚਿਆ ਹੀ ਹੋਣਾ ਕਿ ਜਿਹੜਾ ਇਸ ਚੀਜ਼ 'ਤੇ ਪਹੁੰਚਿਆ ਆ ਕਿ ਹਾਂ ਇੱਕ ਇੱਦਾਂ ਹੀ ਚੀਜ਼ ਬਣਾਈ ਜਾਵੇ ਜੇ ਇਨਸਾਨ ਭੁੱਲ ਜਾਂਦਾ ਆ। ਇਨਸਾਨ 100% ਐਕੂਰੇਸੀ ਨਾਲ ਜਵਾਬ ਨਹੀਂ ਦੇ ਸਕਦਾ। ਹੁਣ ਮਸ਼ੀਨ ਤਾਂ ਦੇ ਸਕਦੀ ਹੈ ਕਿਉਂਕਿ ਜੋ ਉਹਨਾਂ ਦੇ ਵਿੱਚ ਸਟੋਰ ਆ। ਮੈਂ ਇਹ ਗੱਲ ਪਿਛਲੇ ਐਪੀਸੋਡ ਦੇ ਵਿੱਚ ਵੀ ਕੀਤੀ ਸੀਗੀ ਕਿ ਅਸੀਂ ਕਰਪਟ ਇੰਨੇ ਆ ਕਿ ਈਵਨ ਦੋ ਵੀ ਆਰ ਕੰਡੀਸ਼ਨਡ। ਹੁਣ ਦੇਖੋ, ਜੇ ਤਾਂ ਗੱਲ ਸਿੱਧੀ ਸਾਫ਼ ਹੋਵੇ ਇੱਦਾਂ ਕਿ ਸਾਨੂੰ ਪ੍ਰੋਗਰਾਮ ਕੀਤਾ ਗਿਆ ਹੈ ਨਾ, ਸਾਡੇ 'ਚ ਕੋਈ ਕਰਪਸ਼ਨ ਨਹੀਂ ਹੈਗੀ, ਇਸ ਪ੍ਰੋਗਰਾਮਿੰਗ ਦੇ ਮੁਤਾਬਕ ਹੀ ਚੱਲਣਾ ਆ। ਅਤੇ ਜੇ ਉਹਦੇ ਮੁਤਾਬਕ ਚੱਲਣਾ ਆ ਫਿਰ ਤਾਂ ਸਾਡੇ ਕੋਲ ਕੋਈ ਸਟਰਗਲਸ ਹੋਣੀਆਂ ਨਹੀਂ ਚਾਹੀਦੀਆਂ। ਡੂ ਯੂ ਅੰਡਰਸਟੈਂਡ ਵਾਟ ਆਮ ਸੇਇੰਗ? ਫਿਰ ਉਹ ਜਿਹੜਾ ਉਹ ਪ੍ਰੋਗਰਾਮ ਦੇ ਮੁਤਾਬਕ ਹੀ ਚੱਲਣਾ, ਉਹਨੇ ਲੈਫਟ ਨਹੀਂ ਰਾਈਟ ਨਹੀਂ, ਉਹਨੂੰ ਪਤਾ ਹੈ ਕਿ ਮੈਂ ਇਹੀ ਕੁਝ ਸਿੱਖਿਆ ਆ ਤਾਂ ਇਹਦੇ ਨਤੀਜੇ ਵੀ ਇਹੀ ਕੁਛ ਹੀ ਹੋਣੇ ਆ। ਤਾਂ ਫਿਰ ਬੰਦਾ ਇੰਨਾ ਉਲਝਦਾ ਕਿਉਂ ਹੈ? ਜਾਂ ਤਾਂ ਇਹ ਨਾ ਹੋਵੇ ਕਿ ਉਹਨੂੰ ਪਤਾ ਨਾ ਹੋਵੇ। ਹੁਣ ਜੇ ਆਪਾਂ ਨੂੰ ਪਤਾ ਆ ਕਿ ਕੰਪਿਊਟਰ ਦੇ ਵਿੱਚ ਇਹ ਮਕੈਨਿਜ਼ਮ ਆ, ਉਹਨੇ ਆਪਣੇ ਆਪ ਸਾਨੂੰ ਜਵਾਬ ਦੇ ਦੇਣਾ ਆ, ਉਹਨੇ ਸਾਡੇ ਲਈ ਕੰਮ ਕਰਦਾ। ਗੱਡੀ ਨੇ ਡਰਾਈਵ ਕਰਕੇ ਇੱਥੇ ਤੱਕ ਉੱਥੇ ਤੱਕ ਜਾਣਾ ਆ ਅਤੇ ਗੱਡੀ ਨੂੰ ਨਾ ਰੋਣਾ ਆ ਨਾ ਹੱਸਣਾ ਆ। ਹੁਣ ਕਹਿ ਦਿਓ ਕਿ ਹਾਂ ਉਹਨੂੰ ਵੀ ਇਸਦੀ ਸਰਵਿਸ ਲਈ ਤਾਂ ਲੈ ਕੇ ਜਾਂਦੇ ਆ, ਕਰਦੇ ਹਾਂ। ਹੁਣ ਉਹ ਤਾਂ ਆਪਣੇ ਵਿੱਚ ਵੀ ਹੈਗਾ ਆ ਕਿ ਅਸੀਂ ਵੀ ਆਪਣੇ ਆਪ ਨੂੰ ਸਰਵਿਸ ਲਈ ਲੈ ਕੇ ਡਾਕਟਰ ਕੋਲ ਲੈ ਕੇ ਜਾਂਦੇ ਹਾਂ, ਆਪਣੇ ਆਪ ਨੂੰ ਕੋਈ ਇੱਦਾਂ ਉੱਦਾਂ ਆ ਜਾਏ। ਪਰ ਉਹ ਤਾਂ ਇੱਕ ਨੋਰਮਲ ਬੋਡੀ ਦਾ ਪਾਰਟ ਆ, ਉਹਨੂੰ ਆਪਾਂ ਫਿਕਸ ਕਰਨ ਲਈ ਜਾਣਾ ਹੀ ਪੈਣਾ ਆ। ਪਰ ਇਹਨੂੰ ਕਿੱਥੇ ਕਰਨ ਲਈ ਲੈ ਕੇ ਜਾਈਏ ਜਿਹੜਾ ਅੰਦਰ ਚੱਲਦਾ ਆ? ਇਹ ਤਾਂ ਹੈ ਨਹੀਂ ਹੈ ਕਿ ਇੱਕ ਬੈਟਰੀ ਕੱਢੀ ਅਤੇ ਦੂਜੀ ਬੈਟਰੀ ਪਾਈ ਅਤੇ ਇਹਨੇ ਫਿਕਸ ਹੋ ਜਾਣਾ। ਇਹ ਕਿੱਦਾਂ ਫਿਕਸ ਹੁੰਦਾ ਹੈ? ਜੇ ਇੱਕ ਸੋਫਟਵੇਅਰ ਕੰਮ ਨਹੀਂ ਕਰਦਾ ਹੈਗਾ, ਉਹਦੇ ਵਿੱਚ ਲੱਗਦਾ ਆ ਹੁਣ ਆਪਣੇ ਫੋਨ ਦੇ ਵਿੱਚ ਨੋਰਮਲ ਕੰਸੈਪਟ ਆ ਕਿ ਜਦੋਂ ਵੀ ਕੋਈ ਫੋਨ ਦੇ ਵਿੱਚ ਕੋਈ ਨਵੀਂ ਉਹਨਾਂ ਚੀਜ਼ ਪਾਉਣੀ ਹੁੰਦੀ ਕਰਨੀ ਹੁੰਦੀ, ਉਹ ਸੋਫਟਵੇਅਰ ਲੈ ਕੇ ਆਉਂਦੇ ਆ ਨਵਾਂ ਅਪਡੇਟ ਕਰਨ ਵਾਸਤੇ। ਅਤੇ ਸਾਡੇ ਸੋਫਟਵੇਅਰ ਅਪਡੇਸ਼ਨ ਵਾਸਤੇ ਕੀ ਹੈ? ਸਾਰੇ ਗੁਰੂ, ਸਾਰੇ ਪ੍ਰੀਚਰ ਆਹੀ ਕੁਛ ਤੁਹਾਨੂੰ ਦੱਸਦੇ ਆ ਕਿ ਆਹ ਕਰ ਚੱਲੋ। ਮੋਟੀਵੇਸ਼ਨ ਹੀ ਆ, ਉਹਨੂੰ ਹੋਰ ਮੋਟੀਵੇਸ਼ਨ ਲੈ ਲਓ। ਇੰਸਪੀਰੇਸ਼ਨ, ਉਹਨੂੰ ਹੋਰ ਇੰਸਪੀਰੇਸ਼ਨ ਲੈ ਲਓ। ਦੇਖੋ ਇਹ ਚੀਜ਼ ਆਪਸ 'ਚ ਕਨੈਕਟ ਕਿੱਦਾਂ ਆ? ਜਿੰਨਾ ਚਿਰ ਕੋਈ ਸਾਨੂੰ ਇਹ ਗੱਲ ਦੱਸੂਗਾ ਹੀ ਨਹੀਂ ਕਿ ਇਹ ਜਿਹੜੀ ਮੋਟੀਵੇਸ਼ਨ ਹੈ, ਇਹ ਜਿਹੜੀ ਇੰਸਪੀਰੇਸ਼ਨ ਹੈ, ਇਹ ਜਿਹੜੇ happiness ਹੈ, ਇਹ ਜਿਹੜੇ you are feeling down and sad and all of that, they are just your escape plans because you don't want to know what is really wrong with you. ਜੇ ਮੈਨੂੰ ਗੱਲ ਦੱਸੋ, ਇੱਕ ਹੱਸਣ ਦੀ ਪੀਕ ਆ, ਹਾਸੇ ਦੀ ਪੀਕ ਆ, ਖੁਸ਼ੀਆਂ ਦੀ ਪੀਕ ਆ, ਜਿਹੜੀ ਇਹ ਚੋਟੀ 'ਤੇ ਆ ਕੇ ਸਾਨੂੰ ਪਤਾ ਹੈ ਕਿ ਇੰਨੇ ਖੁਸ਼ ਹੋਵਾਂਗੇ, ਓਹ ਹੋ ਵੀ ਗੈਟ ਵੈਰੀ ਹੈਪੀ। ਹੁਣ ਹੈਪੀਨੈਸ ਤੋਂ ਬਾਅਦ ਕੀ ਹੈ? ਇਨਸਾਨ ਆ ਉਹ, ਕਿਉਂਕਿ ਸਾਡੇ ਜੋ ਇਮੋਸ਼ਨਲੀ ਉਹ ਚੀਜ਼ ਚੱਲਦੀ ਪਈ ਹੈ। ਹੁਣ ਹੈਪੀਨੈਸ ਦੀ ਪੀਕ 'ਤੇ ਆ ਕੇ ਦੀਵਾਰ ਤੋਂ ਥੱਲੇ 'ਤੇ ਜਾਵਾਂਗੇ ਨਾ। ਰਹਿਣਾ ਅਸੀਂ ਚਾਹੁੰਦੇ ਹਾਂ ਖੁਸ਼, ਪਰ ਖੁਸ਼ ਰਹਿਣ ਵਾਸਤੇ ਉਹ ਮਕੈਨਿਜ਼ਮ ਸਾਡੇ 'ਚ ਗਲਤ ਆ, ਕਿਉਂਕਿ ਅਸੀਂ ਸੀਕ ਕਰ ਰਹੇ ਹਾਂ ਹਰੇਕ ਚੀਜ਼ ਦੇ ਵਿੱਚ escape plan ਲੱਭ ਰਹੇ ਹਾਂ। escape plans ਕੀ ਨੇ? ਨੈਕਸਟ ਐਪੀਸੋਡ ਹੋਊਗਾ, ਉਹਦੇ ਵਿੱਚ ਮੈਂ ਇਹਦੇ ਬਾਰੇ ਗੱਲ ਕਰਾਂ ਕਿ escape plans ਦਾ ਮਤਲਬ ਕੀ ਹੁੰਦਾ ਆ। ਬਟ ਫੋਰ ਨਾਓ, ਜੇ ਹੁਣ ਮੈਂ ਕਹਾਂ ਗੱਲ ਭੁੱਲ ਜਾਓ ਕਿ ਚਲੋ ਆਪਣੀ ਜ਼ਿੰਦਗੀ ਦੇ ਵਿੱਚ ਹਾਸਾ ਖੇਡਾਂ ਕੋਈ ਨਾਂ ਦੀ ਚੀਜ਼ ਹੈਗੀ ਆ, ਇਹ ਚੀਜ਼ ਫੋਰ ਨਾਓ ਆਪਾਂ ਭੁੱਲੀਏ। ਜਸਟ ਆਪਾਂ ਇੱਕ ਐਗਜ਼ਾਮਪਲ ਹੀ ਲੈ ਲਓ ਕਿ ਇੱਦਾਂ ਕੋਈ ਚੀਜ਼ ਹੈਗੀ ਆ। ਹੁਣ ਕੀ ਹੋਇਆ, ਸਾਨੂੰ ਇੱਕ ਨਵੀਂ ਚੀਜ਼ ਲੱਭੀ ਹੈ। ਉਹ ਕੀ ਲੱਭੀ ਹੈ ਜਿਹੜੀ ਕਿ ਮੈਂ ਕਹਿ ਰਿਹਾ ਹਾਂ, ਉਹ ਇਹ ਹੈ ਕਿ ਤੁਸੀਂ ਜੋ ਤੁਹਾਡੇ ਦਿਮਾਗ ਦੇ ਵਿੱਚ ਚੱਲ ਰਿਹਾ ਹੈ ਇਹਨੂੰ ਬੰਦ ਕਰੋ। ਦਿਸ ਇਜ਼ ਅਨਦਰ ਵੇ ਆਫ ਲਾਈਫ ਆਈ ਹੈਵ ਬੀਨ ਟਾਕਿੰਗ ਅਬਾਊਟ। ਜਦ ਆਪਾਂ ਇੱਕ ਮੂਮੈਂਟ ਦੇ ਵਿੱਚ ਬੈਠੇ ਹਾਂ, ਅਸੀਂ ਡਿਸੀਜ਼ਨ ਲੈਣਾ ਆ, ਸਾਰਾ ਦਿਨ ਸਾਡੇ ਦਿਮਾਗ ਦੇ ਵਿੱਚ ਕੁਛ ਵੀ ਨਹੀਂ ਚੱਲਿਆ, ਮਾਈਂਡ ਇਜ਼ ਵੈਰੀ ਕੁਆਇਟ, 100% ਐਕੂਰੇਸੀ ਤੁਹਾਡੇ ਦਿਮਾਗ ਦੀ ਪਈ ਹੈ ਉੱਥੇ, ਕਿਉਂਕਿ ਤੁਸੀਂ ਦਿਮਾਗ ਫਾਲਤੂ ਯੂਜ਼ ਕੀਤਾ ਹੀ ਨਹੀਂ ਹੈਗਾ। ਜਦੋਂ ਤੁਸੀਂ ਦਿਮਾਗ ਫਾਲਤੂ ਯੂਜ਼ ਕੀਤਾ ਨਹੀਂ ਹੈਗਾ, is it possible that when you are sitting in a moment
and a situation is happening right in front of you, you will have the visibility and clarity so clear in your head that you will be able to give your 101% to that situation and come out with something totally different that you had never done before. This is what I'm talking about. ਜੇ ਕੋਈ ਮੇਰੇ ਅੱਗੇ ਸਿਚੁਏਸ਼ਨ ਚੱਲ ਰਹੀ ਹੈ, ਮੈਂ ਸੋਚਣ ਲੱਗ ਗਿਆ, ਸੋਚਿਆ ਕੀ ਹੈ ਕਿ ਪਿਛਲੀ ਵਾਰ ਆ ਹੋਇਆ ਸੀਗਾ, ਪਿਛਲੀ ਵਾਰ ਉਹਨੇ ਇਹ ਕਿਹਾ ਸੀ, ਮੇਰੇ ਮਾਂ ਪਿਓ ਨੇ ਇਹ ਕਿਹਾ, ਉਹ ਕੈਲਕੂਲੇਸ਼ਨ ਦੇ ਵਿੱਚ ਉਲਝ ਜਾਂਦਾ ਹੈ ਬੰਦਾ। ਮੈਂ ਇਹ ਗੱਲ ਕਰਦਾ, ਨੌਲੇਜ ਕੰਪਲੀਟ ਨਹੀਂ ਹੈਗੀ। ਨੌਲੇਜ ਤੋਂ ਤੁਹਾਡਾ ਥੋਟ ਆਇਆ ਆ, ਥੋਟ ਤੁਹਾਡਾ ਕੰਪਲੀਟ ਨਹੀਂ ਹੈਗਾ। ਥੋਟ ਨੂੰ ਕਨਕਲੂਡ ਕਰਕੇ ਤੁਸੀਂ ਐਕਸ਼ਨ ਲਿਆ ਆ, ਐਕਸ਼ਨ ਇਜ਼ ਨਾਟ ਕੰਪਲੀਟ। then whatever you're going to experience, that is not going to complete either, because ਉਹਦੇ ਵਿੱਚ ਇਹ ਪ੍ਰੋਬਲਮ ਆਇਆ ਨਹੀਂ ਹੈ ਕਿ ਤੁਹਾਨੂੰ ਸੈਟਿਸਫੈਕਸ਼ਨ ਨਹੀਂ ਮਿਲਣੀ ਹੈ ਕਿ ਤੁਹਾਡਾ ਜਿਹੜੀ ਜੜ ਆ ਉਹ ਅੱਧੀ ਹੈ। ਜੇ ਜੜ ਅੱਧੀ ਹੈ ਤੇ ਉਹਦਾ ਫਲ ਪੂਰਾ ਕਿਵੇਂ ਹੋਊਗਾ? ਜਦੋਂ ਮੈਂ ਗੱਲ ਕਰਦਾ ਕਿ ਮੈਂ ਸੋਚਣਾ ਨਹੀਂ ਹੈਗਾ, ਮੈਂ ਸੋਚਣਾ ਨਹੀਂ ਹੈਗਾ ਕਿ ਸਾਰੇ ਦਿਨ ਦੇ ਵਿੱਚ ਮੇਰੇ ਦਿਮਾਗ 'ਚ ਕੀ ਚੱਲਦਾ ਹੈ। ਕੋਈ ਹੁਣ ਦੇਖੋ, ਤੁਸੀਂ ਤੁਸੀਂ ਕੋਈ ਕੰਮ ਕਰਨਾ ਹੈ, ਕੰਮ ਕਰਨ ਦੇ ਵਿੱਚ ਤੁਹਾਡਾ ਦਿਮਾਗ ਸਾਰਾ ਦਿਨ ਕਿਸੇ ਹੋਰ ਪਾਸੇ ਲੱਗਿਆ ਰਹਿੰਦਾ ਆ। ਜਦੋਂ ਸਾਰਾ ਦਿਨ ਦਿਮਾਗ ਤੁਹਾਡਾ ਕਿਸੇ ਹੋਰ ਪਾਸੇ ਲੱਗਿਆ ਰਹਿੰਦਾ ਆ, ਅਤੇ ਉਸ ਟਾਈਮ ਜਦੋਂ ਕੋਈ ਚੀਜ਼ ਤੁਹਾਡੇ ਅੱਗੇ ਹੈਪਨ ਹੋ ਰਹੀ ਹੈ, ਉਹਦੇ ਵਿੱਚ ਤੁਹਾਡੀ ਡਿਸੀਜ਼ਨ ਮੇਕਿੰਗ ਇਜ਼ ਨਾਟ ਈਵਨ 50%, ਬਿਕੋਜ਼ ਦਿਮਾਗ ਦੇ ਵਿੱਚ ਬੜਾ ਕੁਝ ਚੱਲਦਾ ਪਿਆ। ਬੋਡੀ ਤੁਹਾਡੀ ਟਾਇਰਡ ਹੋ ਚੁੱਕੀ ਹੈ ਆਲਰੇਡੀ। ਕੰਮ ਕੀਤਾ, ਦਿਮਾਗ ਭਜਾਇਆ ਸਾਰਾ ਦਿਨ, ਟਾਇਰਡ ਤਾਂ ਹੋਣਾ ਹੀ ਹੋਣਾ ਆ। ਜੇ ਆਪਣਾ ਮਾਇੰਡ ਫਰੈਸ਼ ਹੋਊਗਾ, ਮਾਇੰਡ ਦੇ ਫਰੈਸ਼ ਨਾਲ ਸਰੀਰ ਵੀ ਫਰੈਸ਼ ਹੋਊਗਾ, ਉਹਦੇ ਵਿੱਚ ਫਿਰ ਆਪਣੇ ਕੋਲ ਇਹ ਪੋਸੀਬਿਲਿਟੀ ਹੈਗੀ ਹੈ ਕਿ ਅਸੀਂ ਇੱਕ ਨਵਾਂ, ਜਿਹੜਾ ਕਿ ਅਜੇ ਤੱਕ ਕਦੇ ਸੋਚ ਨਹੀਂ ਸਕੇ, ਉਸ ਟਾਈਪ ਦਾ ਕੋਈ ਡਿਸੀਜ਼ਨ ਲੈ ਸਕੀਏ। ਟਰਾਈ ਕਰਨ 'ਚ ਤਾਂ ਕੋਈ ਹਰਜ ਨਹੀਂ ਹੈਗਾ। ਮੈਂ ਇਹੀ ਤਾਂ ਗੱਲ ਕਰਦਾ ਹਾਂ ਕਿ ਪਿਛਲੇ ਕਈ ਸਦੀਆਂ ਤੋਂ ਇੱਕੋ ਹੀ ਵੇ ਨਾਲ ਅਸੀਂ ਚੱਲ ਰਹੇ ਹਾਂ। ਅੱਜ ਅਸੀਂ ਇੱਥੇ ਪਹੁੰਚ ਗਏ ਹਾਂ ਕਿ ਅਸੀਂ ਸਟਰਗਲ ਕਰਦੇ ਪਏ ਹਾਂ, ਇੰਨਾ ਕੁਝ ਰਿਸੋਰਸਿਸ ਪਏ ਆ, ਵੀ ਆਰ ਸਟਿਲ ਸਟਰਗਲਿੰਗ। ਵਾਰ-ਵਾਰ ਗੱਲ ਰਿਪੀਟ 'ਤੇ ਮੈਂ ਕਰ ਰਿਹਾ ਕਿ ਜੇ ਅਸੀਂ ਇਹ ਸਟਰਗਲ ਕਰ ਰਹੇ ਹਾਂ, ਇਜ਼ ਇਟ ਨਾਟ ਫੇਅਰ? ਇਜ਼ ਇਟ ਨਾਟ ਦ ਰਾਈਟ ਥਿੰਗ ਟੂ ਡੂ, ਟੂ ਪੁੱਟ ਅ ਨਿਊ ਵੇ ਔਰ ਨਿਊ ਕੰਸੈਪਟ ਟੂ ਜਸਟ ਸੀ? ਜਦੋਂ ਸੀ ਕਰੋਗੇ ਤਾਂ ਆਪਣੇ ਆਪ ਹੀ ਫਿਰ ਸਾਰਾ ਕੁਝ ਬਦਲੂਗਾ ਨਾ। ਹਰੇਕ ਚੀਜ਼ ਤੋਂ ਹੀ ਭੱਜ ਰਹੇ ਹਾਂ ਤਾਂ ਹੁਣ ਦੇਖੋ, ਜਿਹੜਾ ਬੰਦਾ ਸਾਰਾ ਦਿਨ ਸੋਚ ਕੇ, ਮੈਂ ਪਹਿਲਾਂ ਕਿਹਾ ਸੀ, ਜਿਹੜਾ ਬੰਦਾ ਸੋਚ ਰਿਹਾ, ਕੰਮ ਕਰ ਰਿਹਾ, ਟਾਇਰਡ ਹੋ ਗਿਆ, ਹੁਣ ਘਰੇ ਜਾ ਕੇ ਉਹਨੇ escape plan ਤਾਂ ਲੱਭਣਾ ਹੀ ਆ। ਫਿਰ ਉਹ ਦਾਰੂ ਵਾਲੀ ਗੱਲ 'ਤੇ ਆਉਂਦੀ ਹੈ, ਫਿਰ ਉਹਨੇ ਦਾਰੂ ਵੀ ਪੀਣੀ ਹੈ, ਫਿਰ ਉਹਨੇ ਕੁਝ ਹੋਰ ਵੀ ਕਰਨਾ ਹੈ ਕਿ escape plan ਉਹ ਸਿਚੁਏਸ਼ਨ ਵਿੱਚੋਂ ਨਿਕਲਣ ਵਾਸਤੇ। ਡਰੱਗਸ ਲਓ, ਜੋ ਮਰਜ਼ੀ ਕਰੋ, ਉੱਥੋਂ ਨਿਕਲੋਗੇ ਉਸ ਟਾਈਮ ਲਈ 2 ਘੰਟੇ ਲਈ, 3 ਘੰਟੇ ਲਈ, ਸ਼ਾਇਦ ਰਾਤ ਨੂੰ ਨੀਂਦ ਆ ਜਾਏ। ਸਵੇਰੇ ਕੀ ਹੋਊਗਾ? ਸਵੇਰੇ ਫਿਰ ਬੈਕ ਟੂ ਉੱਥੇ ਹੀ ਆ ਜਾਏਗਾ ਬੰਦਾ, ਜਿਵੇਂ ਕਿ ਹੈ ਕਿ ਹਾਂ ਸਾਰਾ ਦਿਨ ਮੈਂ ਫਿਰ ਦਿਮਾਗ ਭਜਾਉਣਾ ਆ, ਫਿਰ ਮੈਂ ਕੰਮ ਕਰਨਾ ਆ, ਐਂਡ ਆਫ ਦੀ ਡੇ ਮੈਂ ਫਿਰ ਟਾਇਰਡ ਹੋਣਾ ਆ, ਫਿਰ ਮੈਂ escape plan ਲੱਭਣਾ ਆ। ਆਹੀ ਚੱਲੀ ਜਾਂਦਾ ਆ। ਹੁਣ ਇਨਸਾਨ ਆ, ਉਹ ਮਕੈਨਿਜ਼ਮ ਜਿਹੜਾ ਚੱਲ ਰਿਹਾ ਆ, ਹੁਣ ਸਾਡੇ 'ਚ ਬੈਟਰੀਆਂ ਤਾਂ ਟਰਾਂਸਫਰ ਹੁੰਦੀਆਂ ਨਹੀਂ ਹੈਗੀਆਂ, ਹੈਗਾ ਤਾਂ ਸਰੀਰ ਹੀ ਹੈ ਨਾ। ਇਹਨੇ ਕਦੇ ਨਾ ਕਦੇ ਤਾਂ ਗਿਵ ਅਪ ਕਰਨਾ ਹੀ ਕਰਨਾ ਆ ਨਾ। ਆਹ ਗੱਲ ਆ। ਕੋਸ਼ਿਸ਼ ਕਰੋ ਕਿ ਆਪਣੇ ਆਪ ਨਾਲ ਸਵਾਲ ਕਰ ਸਕੋ, ਸਵਾਲਾਂ ਦੇ ਵਿੱਚ ਤੁਹਾਨੂੰ ਆਨਸਰ ਮਿਲੂਗਾ ਹੀ ਮਿਲੂਗਾ, ਮੇਰੀ 100% ਗਾਰੰਟੀ ਹੈ। escape plans ਬਾਰੇ ਨੈਕਸਟ ਵੀਕ ਗੱਲ ਕਰਾਂਗੇ। ਹੁਣ ਲਈ ਸਤਿ ਸ਼੍ਰੀ ਅਕਾਲ।